हाँ जी, अस्सलाम अलैकुम, सत श्री अकाल, नमस्कार ते दंगे मातरम साथियों, और सुनाओ की हाल चाल। गल करनी है अज US ते अफगानिस्तान दी, जड़ी पीस डील हुई है, जानी के अफगानिया ने साबित कर दिता भी जे तुहाडे अंदर जज्बा आ, जिगरा आ लड़न दा, ते रब ते विश्वास आ, कोई भी सुपर पावर होवे उन्हूं गोडे टका सकते हैं, तो अफगानिया ने बिल्कुल गोडे टेकन ते मजबूर कर दिता सुपर पावर नूं। ते सुपर पावर की जीभ जदों निकल आई ना, फिर उन्होंने कहा भी हुण दसो किहड़े पासे नूं भजना आ। ते अफगानिया ने यह भी साबित किया भी जी सानू कल्ला लड़ना ही नहीं आता, सानू नैगोशिएशन भी करनी आती आ टेबल दे उत्ते, ते उहदे विच उन्होंने लीकां कढ़ा दित्तियां। तो उन्हें मुला उमर ने तो पहले ही कहा, उन्हें कहा भी तुम जी सदके वेलकम आए हैं, पर हुण जाओगे साडी मर्जी नाल, ते जिवें इह करदे सी आ करके इधरों दी निकल जाएंगे, वह करके उधरों दी निकल जाएंगे। उन्हें कहा भी ना, ये असी दसांगे भी की करके ते किधरों दी निकलना आ। उन्होंने तसलियां करा दित्तियां। तो अमेरिका हुण बड़े टाइम तो मतलब हाथ पैर मारदा पिया सी भी किसी तरीके नाल काम सूत आ जाए, पाकिस्तान नाल भी यराने तां मतलब रखने पै रहे सी, इंडिया वाली गल वो आपां बाद च करांगे। जानी कि अफगानिया ने यह साबित कर दिता आ भी जे तुहाडे अंदर जज्बा आ ना, तुसी ये ना सोचो भी टेक्नोलॉजी आ ये आ वो आ, फौजां बहुत ज़्यादा आ, हथियार बड़े आला किस्म दे आ, ते सारी UN दी फोर्सेस किन्ने कंट्रियां दी फौज उत्थे आ के की कुछ नहीं किया, कारपेट बंब ये वो कई नवी नवी किस्म दियां चीज़ां सुनिया, पर उन्हां मां दे पुत्तां ने जदों उन्हां दा दिल किया जिथे उन्हां दा दिल किया उत्थे जाके उन्होंने पटाका चलाया ते नक च दम कर छड्डिया, अखीर हार के उत्थों निकलना पै रहा आ। ते US दी इहदे विच प्राप्ति ये आ भी इतों दियाँ जड़ियाँ असला फैक्ट्रिया आ वह चलन लग पियाँ, होर वो कुछ खटिया नहीं उस जंग दे विच्चों, ना कुछ खटिया, तो जिवें कहिंदे हुंदे भी गवाया ही गवाया आ, खटिया तो कुछ है नहीं, गवाया ही गवाया आ। तो इहदे विच्चों गवाया किन्ने सारे नालों ज़्यादा भी इंडिया ने नानकी शक दित्ती सी, तो वह जिवें कहिंदे हुंदे भी जिहड़ा दुल्हा आ लाड़ा वह लाड़ा उन्होंने तालिबान वालिया ने पहले ही कह दिता भी अशरफ गनी तुसीं लियाए सी ते तुसी इनू लै जाओ। तो नानकी शक तो जिवें कहिंदे हुंदे गई उत्थे लाइब्रेरी बनाई सी, ते पार्लीमेंट बनाई सी, सड़कां सुड़कां बनाईयां सी, तालिबान वाले भी हुण हसणगे ठाके लाउणगे भी ठीक है चलो वधिया सारा कुछ बनिया बनाया मिल गया आ, ते बड़ी वधिया गल आ उन्हां वास्ते। तो इंडिया नूं सब तो ज़्यादा मतलब इस पीस डील दे विच प्रॉब्लम होने वाली आ भी वो जिहड़ी चारबाज की उहदा नाम आ बंदरगाह, उहदे थ्रू जिहड़ा ट्रेड शुरू होया सी, उहदे थ्रू कई होर तरह दियां एक्टिविटीज़ शुरू होईयां सी, वह हुण खतरे दे विच आ जाणियां आ। जाणी कि जदों जुत्तियां पैण लगदियां उदों चार छफेरियों पैण लगदियां आ, ये रब बड़ा डाढा आ, जदों वह धरती नूं तंग करदा आ ना किसे वास्ते फिर वह कोई राह नहीं छड्डदा। ये मोदी साहब तो कहिंदे सी ना भी हम तो फकीर आदमी हैं, झोला उठाएंगे तो चले जाएंगे, पर यह फकीर आदमी नहीं, फकीर आदमी सही मायने च अफगानी आ। वो जदों अमेरिका ने अटैक किया सी ना, तो मुला उमर हरी मोटरसाइकिल ते चढ़ के चले गए सी, एहो जिहा वो उन्हां दा मतलब प्रधानमंत्री सी, ये होंदे आ फकीर। तो उन्होंने बड़िया ज़्यादा शहादतां भी उन्हां दियां होईयां, बड़ा ज़्यादा नुकसान होया, पर वो एहो जे लोग आ उन्होंने साबित कर दिता भी जिहो जी साडी हिस्टरी सी ना असी उहदे तों एक कदम भी पिछे नहीं हैगे, जिहो जे असी है सी असी उहो जे आ, असी किसे नूं इत्थे टिकण नहीं देंगे, आओ जी सदके पर दसांगे असी भी कदों जाणा आ। ते उन्होंने आप दियां शर्तां सारियां मनाईयां आ, ते बाकी कोई कसूर तां उन्हां दा पहलां भी है नहीं सी जदों अटैक होया, पर बन गया चलो वो दूजिया गल्लां आ। फिर ट्रंप की फेरी सी,
ਟਰੰਪ ਜਦੋਂ ਇੰਡੀਆ ਗਿਆ ਤੇ ਉਹਨੇ ਉੱਥੇ ਜਾ ਕੇ ਪਾਕਿਸਤਾਨ ਦੀ ਤਾਰੀਫ ਕਰ ਦਿੱਤੀ ਕਿਉਂਕਿ ਟਰੰਪ ਨੂੰ ਪਤਾ ਆ ਵੀ ਭਾਈ ਇੱਧਰ ਤਾਲਿਬਾਨ ਵਾਲਿਆਂ ਨਾਲ ਗੱਲ ਕਰਦੇ ਪਏ ਆ ਜੋ ਵੀ ਕੁਛ ਉੱਥੋਂ ਹੈ ਆ ਸਮਾਨ ਜੋ ਸਾਰਾ ਫੌਜੀ ਸਾਜੋ ਸਮਾਨ ਉਹ ਕੱਢਣਾ ਆ ਕੱਢਣਾ ਕਿੱਧਰ ਦੀ ਆ ਅਤੇ ਉਹਨੇ ਪਾਕਿਸਤਾਨ ਦੀ ਤਾਰੀਫ ਕਰਨੀ ਸੀ ਅਤੇ ਇੰਡੀਅਨ ਮੀਡੀਆ ਨੇ ਉਹ ਹਾ ਹੱਲਾ ਮਚਾਇਆ ਯੇ ਕੈਸੇ ਹੋ ਗਿਆ ਹਮ ਤੋ ਯੇ ਸੋਚਦੇ ਸੀ ਟਰੰਪ ਐਸੇ ਬੋਲੇਗਾ ਵੈਸੇ ਬੋਲੇਗਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਟਰੰਪ ਆ ਕਾਰੋਬਾਰੀ ਬੰਦਾ ਉਹ ਆ ਵਪਾਰੀ ਉਹਨੇ ਇਹ ਵੇਖਣਾ ਆ ਵੀ ਅਸੀਂ ਆਪਦੇ ਮੁਲਕ ਦਾ ਕਿਹੜਾ ਸਮਾਨ ਕਿੱਥੇ ਵੇਚਣਾ ਆ ਅਤੇ ਗਾਹਕ ਕਿਵੇਂ ਦਾ ਆ ਅਤੇ ਉਹਦੇ ਨਾਲ ਵਿਹਾਰ ਕਿਹੋ ਜਿਹਾ ਰੱਖਣਾ ਆ ਅਤੇ ਉਹਨੇ ਹੈਲੀਕਾਪਟਰ ਵੇਚੇ ਕਰੋੜਾਂ ਡਾਲਰਾਂ ਦੇ ਸੌਦੇ ਹੋ ਗਏ ਇਹ ਤਾਂ ਹੁਣ ਇਹਨਾਂ ਨੂੰ ਵੇਖਣਾ ਚਾਹੀਦਾ ਸੀ ਵੀ ਇਹ ਜੋ ਕੁਛ ਖਰੀਦਦੇ ਪਏ ਆ ਇਹ ਹੁਣ ਕਰਨਾ ਕੀ ਆ ਕਰਨਾ ਇਹ ਆ ਵੀ ਜਿਹੜੇ ਸਵੇਰੇ ਆ ਰੇਲ ਦੀ ਲਾਈਨ 'ਤੇ ਬੈਠੇ ਹੁੰਦੇ ਆ ਵੀ ਉਹਨਾਂ ਦੀ ਨਿਗਰਾਨੀ ਕਰਨੀ ਆ ਵੀ ਰਾਤ ਰਮੇਸ਼ ਨੇ ਕੀ ਖਾਧਾ ਸੀ ਅਤੇ ਭੂਸ਼ਣ ਨੇ ਕੀ ਖਾਧਾ ਸੀ ਇਹ ਹੁਣ ਤੁਸੀਂ ਹੈਲੀਕਾਪਟਰ 'ਤੇ ਜਿਹੜੇ ਉਹਨਾਂ ਤੋਂ ਡਰੋਨ ਡਰਾਨ ਲੈਣੇ ਨਾ ਇਹਨਾਂ 'ਤੇ ਘੁਮਾਇਓ ਇਹਨਾਂ 'ਤੇ ਵੇਖਿਓ ਜੋ ਪੁਰਾਣਾ ਕਵਾੜ ਦਾ ਸਮਾਨ ਸੀ ਉਹ ਵੇਚ ਗਿਆ ਅਤੇ ਇਹ ਸਾਰਾ ਕੁਛ ਹੁਣ ਉਹ ਤਾਂ ਇੱਕ ਪਿਕਨਿਕ ਮਨਾਉਣ ਆਏ ਸੀ ਕਿਉਂਕਿ ਇੱਥੇ ਜੇ ਤੁਸੀਂ US ਮੀਡੀਆ ਨੂੰ ਸੁਣਿਆ ਹੋਊਗਾ ਵੇਖਿਆ ਹੋਊਗਾ ਅਤੇ ਉਹਨਾਂ ਨੇ ਕੋਈ ਕਵਰੇਜ ਨਹੀਂ ਦਿੱਤੀ ਟਰੰਪ ਦੀ ਫੇਰੀ ਨੂੰ ਪਿਕਨਿਕ ਮਨਾਉਣ ਆਏ ਸੀ ਅਤੇ ਭਾਬੀ ਮਲਾਨੀਆਂ ਵੀ ਜਾ ਕੇ ਉੱਥੇ ਉਹ ਗਾਂਧੀ ਦਾ ਚਰਖਾ ਨਿਮਕਤਾਂ ਪ੍ਰੀਤਾਂ ਨਾਲ ਚਰਖਾ ਗਾਂਧੀ ਦਾ ਅਤੇ ਉਹਨੇ ਘੁਮਾਇਆ ਪਰ ਭਾਬੀ ਮਲਾਨੀਆਂ ਨੂੰ ਇਹ ਨਹੀਂ ਪਤਾ ਵੀ ਇਹ ਚਰਖੇ ਨੇ ਜਿਹੜੇ ਚੱਕਰ ਕਈ ਕੌਮਾਂ ਨੂੰ ਦਿੱਤੇ ਆ ਨਾ ਉਹਦੇ ਵਿੱਚੋਂ ਇੱਕ ਸਿਰਫ ਅਤੇ ਸਿਰਫ ਮੁਹੰਮਦ ਅਲੀ ਜਿੰਨਾ ਸੀ ਜਿਹੜਾ ਬਚਿਆ ਉਹਨੂੰ ਪਤਾ ਸੀ ਵੀ ਇਹ ਜਿਹੜਾ ਚਰਖਾ ਸੂਤ ਕੱਤਦਾ ਪਿਆ ਆ ਨਾ ਵੀ ਇਹਦੇ ਰੱਸੇ ਬਣਨੇ ਆ ਕੱਲ੍ਹ ਨੂੰ ਅਤੇ ਸਾਡੇ ਗਲ 'ਚ ਪੈਣੇ ਆ ਅਤੇ ਉਹ ਚੰਗੇ ਰਹਿ ਗਏ ਮੁਲਕ ਵੱਖਰਾ ਲੈ ਗਏ ਸਾਡੇ ਵਾਲੇ ਘੁੱਗੂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਉਹ ਜਿਵੇਂ ਕਹਿੰਦੇ ਹੁੰਦੇ ਧੋਬੀ ਦੇ ਕੁੱਤੇ ਵਾਲੀ ਹੋਈ ਨਾ ਘਰ ਦੇ ਨਾ ਘਾਟ ਦੇ ਅਤੇ ਜਿਵੇਂ ਕਿ ਵੀ ਹਮ ਜੋ ਕੁਛ ਲਏਂਗੇ ਗਾਂਧੀ ਜੀ ਸੇ ਹੀ ਲਏਂਗੇ ਕਾਂਗਰਸ ਸੇ ਹੀ ਲਏਂਗੇ ਮੁਲਕ ਬਣਿਆ ਅਤੇ ਗਾਂਧੀ ਜੀ ਦਾ ਜਿਹੜਾ ਸੂਤ ਸੀ ਉਹ ਤਿਆਰ ਸੀ ਹੈਂ ਉਹ ਗੱਲ ਹੋਈ ਆ ਹੁਣ ਜਿਹੜੇ ਸਾਡੇ ਲੀਡਰ ਆ ਇਹਨਾਂ ਨਾਲ ਵੀ ਉਹ ਕੁਛ ਹੀ ਹੁੰਦਾ ਪਿਆ ਜਿਵੇਂ ਉਹ ਦਿਹਾੜੀਏ ਨਹੀਂ ਹੁੰਦੇ ਵਿਚਾਰੇ ਗਰੀਬ ਲੋਕ ਦਿਹਾੜੀ ਲਾਉਂਦੇ ਆ ਤਿੰਨ ਚਾਰ ਦਿਹਾੜੀਆਂ ਲਾਉਂਦੇ ਆ ਉਦੋਂ ਬਾਅਦ ਜਿੱਧਰ ਦਿਹਾੜੀਆਂ ਲਾਈਆਂ ਹੁੰਦੀਆਂ ਆ ਉਹ ਤੋਂ ਪੈਸੇ ਲੈਣ ਜਾਂਦੇ ਆ ਬੂਹਾ ਅੱਗੇ ਜਾਂਦੇ ਆ ਅਤੇ ਉਹ ਅੱਗੋਂ ਕਹਿੰਦਾ ਵੀ ਨਹੀਂ ਅਜੇ ਪੈਸੇ ਹੈ ਨਹੀਂ ਕੋਈ ਚਾਰਾਂ ਪੰਜਾਂ ਦਿਨਾਂ ਨੂੰ ਆਇਓ ਅਤੇ ਇਹ ਜਿਹੜੇ ਸਾਡੇ ਪੰਜਾਬ ਦੇ ਲੀਡਰ ਵੀ ਆ ਇਹ ਵੀ ਵਿਚਾਰੇ ਦਿਹਾੜੀਏ ਆ ਇਹ ਜਦੋਂ ਆਪਦੇ ਹਿੱਸੇ ਦਾ ਰੈਵਨਿਊ ਲੈਣ ਜਾਂਦੇ ਆ ਦਿੱਲੀ ਅਤੇ ਦਿੱਲੀ ਦਰਬਾਰ ਦੇ ਦਾਤੇ ਕਹਿੰਦੇ ਆ ਵੀ ਨਹੀਂ ਅਜੇ ਨਹੀਂ ਕੁਛ ਹੈਗਾ ਥੋੜ੍ਹੇ ਦਿਨ ਰੁਕ ਕੇ ਆਇਓ ਇਹਨਾਂ ਵਿਚਾਰਿਆਂ ਨੇ ਆਪਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ ਹੁੰਦੀਆਂ ਇਹ ਮੁੜ ਕੇ ਕਰਜ਼ੇ ਚੁੱਕਦੇ ਆ ਉਹਦੇ 'ਤੇ ਵਿਆਜ ਦਿੰਦੇ ਆ ਫਿਰ ਜਦੋਂ ਕਿਤੇ ਮਨ ਮਿਹਰ ਪੈਂਦੀ ਆ ਦਿੱਲੀ ਦਰਬਾਰ 'ਚ ਹਾਕ ਵੱਜਦੀ ਆ ਵੀ ਆ ਜਾਓ ਭਾਈ ਝੋਲੀ ਲੈ ਕੇ ਫਿਰ ਇਹ ਝੋਲੀਆਂ ਲੈ ਕੇ ਜਾਂਦੇ ਆ ਉੱਥੋਂ ਖੈਰ ਪੈਂਦੀ ਆ ਅਤੇ ਇਹ ਆ ਹਿਸਾਬ ਕਿਤਾਬ ਹੈਂ ਅਤੇ ਜਿਨ੍ਹਾਂ ਨੇ ਮੌਕਾ ਸਾਂਭਣਾ ਸੀ ਉਹ ਲੋਕ ਸਾਂਭ ਗਏ ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਆ ਪਛਤਾਵੇ ਆ ਪਛਤਾਵੋ ਮੁਲਕ ਬੜਾ ਸੋਹਣਾ ਬਣਿਆ ਸੀ ਜਿਸ ਬੇਸ 'ਤੇ ਬਣਿਆ ਸੀ ਪਰ ਉਹ ਰਹਿ ਨਹੀਂ ਗਿਆ ਲੱਗਦਾ ਤਾਂ ਇਹ ਸੀ ਵੀ ਇੱਥੇ ਸਾਰੇ ਵਧਣਗੇ ਫੁੱਲਣਗੇ ਵੀ ਆਏ ਆ ਵੀ ਭਾਈ ਤੁਸੀਂ ਆਪਦੇ ਘਰ ਚਲਾਓ ਅਤੇ ਆਪਦੇ ਕਾਰੋਬਾਰ ਚਲਾਓ ਪਰ ਉਹ ਗੱਲ ਬਣੀ ਨਹੀਂ ਹੁਣ ਕਰੋਪ ਹੋ ਗਿਆ ਆ ਬ੍ਰਾਹਮਣ ਦੇਵਤਾ ਜਿਹੜੇ ਰਹਿ ਗਏ ਸੀ ਜਿਹੜੇ ਕਹਿੰਦੇ ਸੀ ਵੀ ਨਾ ਟੂ ਨੇਸ਼ਨ ਥਿਊਰੀ ਅਸੀਂ ਜਿਨ੍ਹਾਂ ਨੂੰ ਸਪੋਰਟ ਨਹੀਂ ਕਰਦੇ ਉਹ ਵੀ ਵਿਚਾਰੇ ਦੁਖੀ ਆ ਹਮਦਰਦੀ ਆ ਉਹਨਾਂ ਨਾਲ ਵੀ ਅਤੇ ਸਾਡੇ ਵਾਲੇ ਤਾਂ ਹੈ ਹੀ ਛਿੱਤਰਾਂ ਦੇ ਲਾਇਕ ਸੀ ਇਹਨਾਂ ਨੂੰ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਉਨ੍ਹਾਂ ਚਿਰ ਅਕਲ ਹੀ ਨਹੀਂ ਆਉਂਦੀ ਜਿੰਨਾ ਚਿਰ ਇਹਦੇ ਪੈਣ ਇਹਨਾਂ ਦੇ ਪੈਣ ਨਾ ਅਤੇ ਬਾਕੀ ਠੀਕ ਆ ਜਿਉਂਦੇ ਵੱਸਦੇ ਰਹੋ ਰੱਬ ਰੱਖਾ ਲੰਮਾ ਹੋ ਗਿਆ ਕੰਮ ਮੁਬਾਰਕਾਂ ਅਫਗਾਨਿਸਤਾਨ ਵਾਲਿਆਂ ਨੂੰ ਉਹ ਜਿਵੇਂ ਕਹਿੰਦੇ ਹੁੰਦੇ ਆ ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ ਜਿਹੜੇ ਢੇਰੀਆਂ ਢਾ ਕੇ ਬਹਿ ਜਾਂਦੇ ਆ ਨਾ ਉਹਨਾਂ ਦਾ ਨਹੀਂ ਕੁਛ ਬਣਦਾ ਉਹਨਾਂ ਨੇ ਭਾਵੇਂ ਇੰਨੇ ਸਾਲ ਖੱਜਲ ਖੁਆਰ ਹੋਏ ਆ ਇੰਨੀਆਂ ਜਾਨਾਂ ਵੀ ਉਹਨਾਂ ਦੀਆਂ ਗਈਆਂ ਆ ਪਰ ਉਹਨਾਂ ਨੇ ਗੋਡੇ ਲਵਾ ਤੇ ਜੀਭ ਕਢਾ ਦਿੱਤੀ ਇਹ ਅਫਗਾਨੀਆਂ ਦੇ ਸ਼ਾਬਾਸ਼ ਏ ਅਤੇ ਉਹ ਮੁਬਾਰਕਬਾਦ ਦੇ ਹੱਕਦਾਰ ਆ ਇੰਨੇ ਟਾਈਮ ਬਾਅਦ ਉਹਨਾਂ ਨੇ ਤਸੱਲੀਆਂ ਕਰਾ ਦਿੱਤੀਆਂ ਓਕੇ ਜੀ ਜਿਉਂਦੇ ਵੱਸਦੇ ਰਹੋ ਰੱਬ ਰੱਖਾ।